ਕਹਿੰਦਾ ਦਿਨ ਰਾਤ ਇੱਕ ਕਰਕੇ ਕਰੀਏ ਕਮਾਈਆਂ, ਸਾਡੇ ਲੇਖਾਂ 'ਚ ਲਿਖੀਆਂ ਦਿਹਾੜੀਆਂ ਨੇ। ਅਸੀਂ ਫੇਰ ਵੀ ਹੌਸਲੇ ਬੁਲੰਦ ਰੱਖੀਏ, ਭਾਵੇਂ ਕਿਸਮਤਾਂ ਸਾਡੀਆਂ ਮਾੜੀਆਂ ਨੇ। ਕਿ ਭਾਵੇਂ ਚੱਲਦਾ ਸਾਡੇ ਤੇ ਟਾਈਮ ਮਾੜਾ, ਪਰ ਫੇਰ ਵੀ ਬਾਹ ਮਾੜੇ ਦੀ ਫੜਦੇ ਆਂ। ਅਸੀਂ ਲੋਕਾਂ ਅੱਗੇ ਮਿਹਨਤਾਂ ਕਰਕੇ ਨਹੀਂ ਬਾਈ, ਮਿਹਨਤਾਂ ਕਰਕੇ ਸ਼ੌਂਕ ਪੂਰੇ ਕਰਦੇ ਆਂ। ਲੱਭ ਕੇ ਕੋਈ ਨੌਕਰੀ ਤੂੰ ਸਾਹਬ ਬਣ ਜਾ, ਪਿੰਡ ਬੜਾ ਔਖਾ ਮਿੱਟੀ ਨਾਲ ਮਰਨਾ, ਠੰਡ ਵਿੱਚ ਸਾਰਾ ਦਿਨ ਧੁੰਦੇ ਮਰੀਏ।